ਦੁੱਲੇ ਦੀ ਮਾਂ ਲੱਦੀ ਨਮੋਸ਼ੀ ਮੰਨ ਕੇ ਲਾਹੌਰੋਂ ਆਪਣੇ ਪਿੰਡ ਪਿੰਡੀ ਭੱਟੀਆਂ ਨੂੰ ਕੂਚ ਕਰਦੀ ਹੈ। ਇਸ ਛੰਦ ਦੇ ਵਿੱਚ ਬਾਬੂ ਜੀ ਇਸ ਤਰ੍ਹਾਂ ਫਰਮਾਉਂਦੇ ਹਨ। ਮਨ ਨਮੋਸ਼ੀ ਉਸਨੇ ਨਾ ਕੁਛ ਪਾਇਆ ਮੂੰਹ ਚ, ਲੱਦੀ ਉੱਠ ਸਵੇਰ ਨੂੰ ਕਰੇ ਲਾਹੌਰੋਂ ਕੂਚ। ਵਾਰ ਦੁੱਲੇ ਰਾਠ ਦੀ ਸੁਣਾ ਮਾਹੌਰ ਨਾ, ਸੂਰਮੇ ਦੇ ਗਾਉਣ ਚ ਮਚਾਉਣਾ ਸ਼ੋਰ ਨਾ, ਕਿਹਨੂੰ ਦੱਸੇ ਦਿਲ ਦੀ ਪੜਾਸ ਕੱਢ ਕੇ, ਪਿੰਡੀ ਵਿੱਚ ਪਹੁੰਚ ਗਈ ਲਾਹੌਰ ਛੱਡ ਕੇ। ਘਰੇ ਆ ਕੇ ਪੜਨ ਬਹਾਤਾ ਦੁੱਲੇ ਨੂੰ, ਐਵੇਂ ਕਾਹਨੂੰ ਇਲਤੀ ਬਣਾਉਣਾ ਖੁੱਲੇ ਨੂੰ। ਦੁੱਲਾ ਪੁੱਛੇ ਕਰ ਰਕਾ ਜੀ ਨੂੰ ਸਲਾਮ ਜੀ, ਕਿਵੇਂ ਛੇਤੀ ਨਿਕਲੇ ਬੰਦੇ ਦਾ ਨਾਮ ਜੀ। ਭਲੇ ਆਈ ਵਿੱਚ ਲੱਗ ਜਾਂਦਾ ਝੱਟ ਜੇ, ਛੇਤੀ ਉੱਗਾ ਹੋਣਾ ਬਦਨਾਮੀ ਖੱਟ ਲੈ। ਹਾਰ ਹਿੰਗ ਕਰੇ ਨਾ ਲੱਦੀ ਦਾ ਸ਼ੇਰ ਜੀ, ਗੋਡਿਆਂ ਥੱਲੇ ਲੈ ਲਿਆ ਮੁਲਾਣਾ ਫੇਰ ਜੀ। ਜਿਹੜੇ ਰੂਲ ਨਾਲ ਮੁੰਡਿਆਂ ਨੂੰ ਕੁੱਟਣ ਜੀ, ਉਹੀ ਲੱਗ ਜਾਂਦੇ ਕਾਜੀ ਤੇ ਛੁੱਟਣ ਜੀ। ਕਾਜੀ ਦੀ ਹਜਾਮਤ ਕਰਾਈ ਸੱਜਰੀ, ਟੁੱਟਣ ਚ ਮਾਰਦਾ ਘੁਕਾ ਕੇ ਬੱਜਰੀ, ਤੇ ਘਸੁੱਨ ਨਾਲ ਦਿਆਂ ਮੁੰਡਿਆਂ ਨੇ ਟੇਕ ਤੇ, ਮਾਰ ਮਾਰ ਮੁੱਲਾਂ ਦੇ ਜੁਬਾੜੇ ਸੇਕ ਤੇ। ਵਿਹੜੇ ਚ ਕੜੀ ਸਮੂਹ ਮਿੱਟੀ ਸੇ ਭਰਤਾ, ਗੱਲ ਕਾਦੀ ਕਾਜੀ ਮੁਰ ਲਾਉ ਕਰਤਾ। ਮੁੰਡਿਆਂ ਚ ਖੇਡਦਾ ਬਣਾ ਕੇ ਟਾਣੀ ਨੂੰ, ਰਾਜੀ ਸੂਰਮਿਆਂ ਦੀ ਸੁਣ ਕੇ ਕਹਾਣੀ ਨੂੰ। ਜਿਵੇਂ ਨਿੱਕਾ ਹੁੰਦਾ ਖੇਡਦਾ ਦਹੂਦ ਸੀ, ਹਰ ਵੇਲੇ ਪਾਈ ਰੱਖਦਾ ਖਰੂਦ ਸੀ। ਕੋਈ ਮੁਰੇ ਕਰੇ ਨਾ ਮੜਕ ਹਿੰਡੀ ਦੇ, ਰੱਖਦਾ ਮਚਾਈ ਸ਼ੋਰ ਵਿੱਚ ਪਿੰਡੀ ਦੇ। ਖੂਹ ਦੇ ਉੱਤੇ ਬੈਠ ਕੇ ਜਗਾਵੇ ਤੜੀਆਂ, ਮਾਰ ਕੇ ਗੋਲੇਲੇ ਭੰਨ ਦੇਵੇ ਕੜੀਆਂ। ਤੌੜਿਆਂ ਚੋਂ ਜਾਣ ਪੈਂਦੀਆਂ ਤਤੀਰੀਆਂ, ਪਾਣੀ ਨਾਲ ਭਿੱਜ ਜਾਂਦੀਆਂ ਗੁਤੀਰੀਆਂ। ਰਾਜ ਬਲੀ ਜਾਂਦੀਆਂ ਲੱਦੀ ਦੀ ਬੂਹੇ ਤੇ, ਰਾਜ ਬਲੀ ਜਾਂਦੀਆਂ ਲੱਦੀ ਦੇ ਬੂਹੇ ਤੇ। ਚੱਲ ਤੈਨੂੰ ਠੀਕਰੇ ਵਿਖਾਈਏ ਖੂਹੇ ਤੇ।